गुड मॉर्निंग राजे। अज आपां जिहड़ा आ टॉपिक कर रहे सीगे फोटो इलैक्ट्रिक एमिशन। ठीक आ, साडे यूनिट 7 का नाम की सीगा ड्यूल नेचर ऑफ मैटर एंड रेडिएशंस। ठीक है, उहदे विच हुण आपां गल करन लगे हां पार्टिकल नेचर ऑफ लाइट, क्योंकि उहदे विच आपां वर्ड की कीता यूज रेडिएशंस का भी ड्यूल नेचर हुंदा आ। मतलब रेडिएशन दे जिहड़ियां रेडिएशन आ, चाहे वो लाइट आ, चाहे वो माइक्रोवेव आ, चाहे कोई किसी भी तरह की एक्सरेज आ, किसी भी तरह की रेडिएशन आ, कहंदे उन्हां दे विच भी ड्यूल नेचर मतलब दोहरापन। ठीक है, कि मतलब पार्टिकल नेचर भी है एज वैल एज वेव नेचर भी आ। ਉਹਦੇ ਆਪਾਂ ਗੱਲ ਕਰ ਰਹੇ ਹਾਂ ਹੁਣ ਉਸੇ ਹੀ ਕਨਸੈਪਟ ਨੂੰ ਅੱਗੇ ਲੈ ਕੇ ਚੱਲਦੇ ਹਾਂ। ਪਾਰਟੀਕਲ ਨੇਚਰ ਆਫ ਦਾ ਲਾਈਟ। ਪਾਰਟੀਕਲ ਨੇਚਰ ਜਿਹੜਾ ਹੈ ਲਾਈਟ ਦੇ ਅੰਦਰ ਕਹਿੰਦੇ ਪਾਰਟੀਕਲ ਨੇਚਰ ਵੀ ਹੁੰਦਾ, ਉਹਦੇ ਵਿੱਚ ਕੀ ਆ ਦਾ ਫੋਟੋਨ, ਕਿ ਮਤਲਬ ਲਾਈਟ ਦੇ ਅੰਦਰ એનર્ਜੀ ਦੇ ਛੋਟੇ ਛੋਟੇ ਪੈਕੇਟ ਹੁੰਦੇ ਆ, ਉਹਨਾਂ ਪੈਕੇਟਸ ਨੂੰ ਅਸੀਂ ਕੀ ਬੋਲਦੇ ਆ ਫੋਟੋਨਸ ਬੋਲਦੇ ਆ। ਤੇ ਇਹ ਫੋਟੋਨਸ ਜਿਹੜੇ ਆ ਉਹੀ ਜਿਹੜਾ ਹੈ ਇਹਦੇ ਪਾਰਟੀਕਲ ਨੇਚਰ ਨੂੰ ਐਕਸਪਲੇਨ ਕਰਦੇ ਆ। फिनोमिना लाइक कहते इंटरफेरेंस, डिफ्रैक्शन, पोलराइजेशन एक्सप्लेनड वेव नेचर। मतलब आ जेडे फिनोमिने इंटरफेरेंस हो गया, डिफ्रैक्शन हो गया या पोलराइजेशन हो गया, ये कहते वेव नेचर रेडिएशन दे नूं एक्सप्लेन करते हैं। इदे फोटो इलैक्ट्रिक इफैक्ट हो गया, कॉम्पटन इफैक्ट हो गया, ये जिहड़ा आ पार्टिकल नेचर ऑफ रेडिएशन। मतलब रेडिएशन जिहड़ी भी चाहे जिहड़ी मर्जी टाइप की रेडिएशन लै लो तुसीं, उहदे विच ड्यूल नेचर हुंदा आ। ठीक है, ड्यूल नेचर चाहे तुहाडा कोई पुत पार्टिकल भी आ, चाहे कोई तुहाडा मैटर भी आ, मैटर दे विच तुहाडे कोल इलैक्ट्रॉन आ गया, प्रोटॉन आ गया, ठीक आ, चाहे न्यूट्रॉन हो गया, चाहे तुसी किसी मैक्रो पार्टिकल की गल कर लो जिद्दां बस, ट्रेन, ठीक आ, कार, कोई भी उन्हां दे विच भी की हुंदा, ओहदे ओह भी जदों मूव करदे आ, ओह भी किस तरह दा मूव करदे आ वेव दी फॉर्म दे विच। इस तरह ਹੁਣ ਤੁਸੀਂ ਕਹਿਣਾ ਕਿ ਸਰ ਸਾਨੂੰ ਜਿਹੜਾ ਆ ਕਾਰ ਜਾਂ ਜਿਹੜੇ ਬੱਸ ਆ, ਟ੍ਰੇਨ ਆ, ਇਹਦੇ ਵਿੱਚ ਤਾਂ ਸਾਨੂੰ ਵੇਵ ਨੇਚਰ ਨਜ਼ਰ ਨਹੀਂ ਆਉਂਦਾ ਹੈਗਾ, ਉਹਦੇ ਵਿੱਚ ਤਾਂ ਸਾਨੂੰ ਇਸ ਤਰ੍ਹਾਂ ਹੀ ਲੱਗਦਾ ਕਿ ਉਹ ਚੀਜ਼ ਸਟ੍ਰੇਟ ਜਾ ਰਹੀ ਏ। ਉਹ ਇਸ ਕਰਕੇ ਸਟ੍ਰੇਟ ਮਤਲਬ ਲੱਗਦੀ ਉਹਦੇ ਅੰਦਰ ਵੇਵ ਨੇਚਰ ਹੁੰਦਾ ਜ਼ਰੂਰ ਆ, ਪਰ ਇਹ ਜਿਹੜਾ ਵੇਵ ਨੇਚਰ ਆ ਉਹ ਮੈਕਰੋ ਪਾਰਟੀਕਲਸ ਦੇ ਲਈ ਟਰੂ ਨਹੀਂ ਹੈਗਾ। ਠੀਕ ਆ, ਡਿਊਲ ਨੇਚਰ मतलब ਉਹਦਾ ਕਾਰਨ ਕੀ ਹੈ, ਕਿਉਂਕਿ ਉਹਦੇ ਜਿਹੜਾ ਵੇਵ ਲੈਂਥ ਆ ਉਹਦੀ ਵੈਲਿਊ ਜਿਹੜੀ ਆ ਬਹੁਤ ਘੱਟ ਬਣਦੀ ਆ, ਡਿਕਰੀਜ਼ ਹੁੰਦੀ ਆ, ਲੈਸ ਹੁੰਦੀ ਹੈ। ਠੀਕ ਆ, ਉਸੇ ਕਨਸੈਪਟ ਨੂੰ ਅਸੀਂ ਅੱਜ ਐਕਸਪਲੇਨ ਕਰਨਾ ਹੈ ਕਿ ਕਿਸ ਤਰ੍ਹਾਂ ਉਹਦੇ ਵਿੱਚ ਡੀ ਬਰੋਗਲੀ ਦਾ ਵੇਵ ਇਕੁਏਸ਼ਨ ਆ ਜਾਣੀ ਆ। ਪਰ ਅੱਜ ਪਹਿਲਾਂ ਹੁਣ ਆਪਾਂ ਗੱਲ ਕਰਦੇ ਹਾਂ ਫੋਟੋਨ ਇਜ਼ a packet of energy or quanta of energy ejected at the speed of the light, ठीक है, by an emitter। ਕਿਸੇ ਦੁਆਰਾ emitter मीन ਜਿਹੜਾ ਲਾਈਟ ਨੂੰ ਇਮਿਟ ਕਰ ਰਿਹਾ, ਸੋਰਸ ਆਫ ਲਾਈਟ ਆ, ਉਹਦੀ ਗੱਲ ਕਰ ਰਹੇ ਆ ਕਿ ਉਹਦੇ ਅੰਦਰ ਫੋਟੋਨ ਜਿਹੜਾ ਆ એનર્ਜੀ ਦੇ ਪੈਕੇਟ ਆ ਜਾਂ ਕੁਆਂਟਾ ਆ, ਠੀਕ ਆ, ਜਿਹੜੇ ਕਿ એનર્ਜੀ ਮਤਲਬ ਫੋਟੋਨ ਨੂੰ ਇਜੈਕਟ ਕਰਦੇ, એનર્ਜੀ ਨੂੰ ਇਜੈਕਟ ਕਰਦੇ, ਉਹਦੀ ਵੈਲਿਊ ਕਿੰਨੀ ਹੁੰਦੀ E = h ਨਿਊ। ਠੀਕ ਆ, h ਜਿਹੜਾ ਆ ਪਲੈਂਕਸ ਕਾਂਸਟੈਂਟ ਆ, ਮਤਲਬ ਉਹਦੀ ਵੈਲਿਊ ਹੁੰਦੀ 6.63 × 10⁻34 ਜਾਊਲ, ਤੇ ਨਿਊ ਕੀ ਹੈ ਇਹਦੀ ਫ੍ਰੀਕੁਐਂਸੀ ਆ ਰੇਡੀਏਸ਼ਨ ਦੀ। ਤੇ ਇਦਾਂ ਜੇ ਆਪਾਂ n ਨੰਬਰ ਆਫ ਫੋਟੋਨਸ ਦੀ ਗੱਲ ਕਰੀਏ ਤਾਂ ਉਹਦੀ ਜਿਹੜੀ એનર્ਜੀ ਦੀ ਵੈਲਿਊ ਕਿੰਨੀ ਹੋ ਜਾਣੀ E = nh ਨਿਊ। ਠੀਕ ਹੈ ਜੀ, ਅੱਗੇ ਪ੍ਰੋਪਰਟੀਜ਼ ਆਫ ਫੋਟੋਨਸ। ਫੋਟੋਨ ਕੀ ਆ, ਟਰੈਵਲ ਵਿਦ ਦਾ ਸਪੀਡ ਆਫ ਦਾ ਲਾਈਟ ਇਨ ਵੈਕਿਊਮ। ਵੈਕਿਊਮ ਦੇ ਵਿੱਚ ਸਪੀਡ ਆਫ ਲਾਈਟ ਦੇ ਨਾਲ ਹੀ ਟਰੈਵਲ ਕਰਦਾ ਆ। ਇਹ ਫੋਟੋਨ ਹੈਜ਼ ਜ਼ੀਰੋ ਰੈਸਟ ਮਾਸ। ਜ਼ੀਰੋ ਰੈਸਟ ਮਾਸ ਮਤਲਬ ਫੋਟੋਨ ਕਦੇ ਵੀ ਰੈਸਟ ਤੇ ਨਹੀਂ ਹੁੰਦਾ, ਹਮੇਸ਼ਾ ਹੀ ਮੋਸ਼ਨ ਦੇ ਵਿੱਚ ਹੋਏਗਾ, ਮੂਵ ਕਰੇਗਾ। ਕਿਹੜੀ ਸਪੀਡ ਨਾਲ ਮੂਵ ਕਰੇਗਾ? ਠੀਕ ਆ, ਉਹ ਵੈਲੋਸਿਟੀ ਆਫ ਬੋਡੀ ਜਾਂ ਵੈਲੋਸਿਟੀ ਆਫ ਲਾਈਟ ਦੇ ਨਾਲ ਮੂਵ ਕਰੇਗਾ। ਤੇ ਉਹਦਾ ਜਿਹੜਾ ਦੇਖੋ ਆ ਫਾਰਮੂਲਾ ਆ ਜਿਹੜਾ ਆ ਇਹ ਆਇਨਸਟਾਈਨ ਦੀ ਇਕੁਏਸ਼ਨ ਸੀਗੀ, m = m0/√1 - b² / c²। ਠੀਕ ਆ, ਇਹਦੇ ਇਸੇ ਇਕੁਏਸ਼ਨ ਦੇ ਅਕੋਰਡਿੰਗ ਕਿਹੜੀ ਇਕੁਏਸ਼ਨ ਹੈ ਇਹ, m = m0/1 - b² / c²। ਆ ਚੀਜ਼ ਆ ਜਿਹੜਾ ਤੁਹਾਡੇ ਕੋਲ ਹੈਗਾ ਆ m0 ਕੀ ਸੀਗਾ, ਬੋਡੀ ਦਾ ਮਾਸ ਐਟ ਰੈਸਟ, ਆ ਹੈਗਾ ਮੋਸ਼ਨ ਤੇ। ਆਪਾਂ ਕਿਸੇ ਹੋਰ ਬੋਡੀ ਦੀ ਗੱਲ ਕਰ ਰਹੇ, ਆਪਾਂ ਫੋਟੋਨ ਦੀ ਗੱਲ ਨਹੀਂ ਕਰ ਰਹੇ। ਮੈਂ ਇੱਥੇ ਕੁਝ ਐਕਸਪਲੇਨ ਕਰਨਾ ਚਾਹੁੰਦਾ ਕਿ ਤੁਹਾਡੇ ਕੋਲ ਫੋਟੋਨ ਦਾ ਕਨਸੈਪਟ ਜਿਹੜਾ ਹੈ ਇਹਦੇ ਵਿੱਚ ਕਿਸ ਤਰ੍ਹਾਂ ਉਹਨੂੰ ਯੂਜ਼ ਕਰਦੇ ਪਏ ਆ।
ਹੁਣ ਧਿਆਨ ਦੇ ਨਾਲ ਸਮਝਣਾ, ਕਹਿੰਦੇ ਆ ਕਿ ਇਸ ਇਹੀ ਇਕੁਏਸ਼ਨ ਆਪਾਂ ਜ਼ਿਆਦਾਤਰ ਮਾਸ ਨੂੰ ਕੀ ਕਹਿੰਦੇ ਆ, ਕਾਂਸਟੈਂਟ ਕਹਿੰਦੇ ਆ ਕਿ ਮਾਸ ਜਿਹੜਾ ਕਾਂਸਟੈਂਟ ਆ ਕਦੇ ਵੀ ਚੇਂਜ ਨਹੀਂ ਹੁੰਦਾ ਹੈਗਾ। ਤੇ ਆਇਨਸਟਾਈਨ ਦੀ ਇਹ ਵਾਲੀ ਇਕੁਏਸ਼ਨ ਆ, ਇਸ ਇਕੁਏਸ਼ਨ ਦੇ ਅਕੋਰਡਿੰਗ ਕੀ ਆ ਕਿ ਮਾਸ ਨੂੰ ਤੁਸੀਂ ਇਨਫਿਨਿਟੀ m ਜਿਹੜਾ ਇਨਫਿਨਿਟੀ ਹੋ ਸਕਦਾ ਆ ਜੇ ਬਾਡੀ ਦੀ ਜਿਹੜੀ ਵੈਲੋਸਿਟੀ ਆ ਉਹ ਸਪੀਡ ਆਫ ਲਾਈਟ ਦੇ ਬਰਾਬਰ ਹੋ ਜਾਏ, ਮਤਲਬ v = c ਆ ਜੇ। v = c ਆ ਗਿਆ ਤਾਂ ਇੱਥੇ v ਦੀ ਜਗ੍ਹਾ c ਪਾਤਾ, c² ਨਾਲ c² ਕੱਟੇ ਗਏ, ਬਚਿਆ ਕਿ 1 1 - 1 0 0 ਦਾ ਰੂਟ 0 ਓਵਰ 0 ਤੇ ਆਨਸਰ ਕੀ ਆ ਜਾਏਗਾ, ਇਨਫਿਨਿਟੀ ਆ ਜਾਏਗਾ। ਠੀਕ ਹੈ, ਇਹ ਉਹ ਵਾਲੀ ਇਕੁਏਸ਼ਨ ਦੀ ਗੱਲ ਕਰਦੇ ਆ। ਇਦਾਂ ਹੀ ਕਾਈਨੈਟਿਕ ਮਾਸ ਆਫ ਫੋਟੋਨ, ਆ ਕਾਈਨੈਟਿਕ ਮਾਸ ਆਫ ਫੋਟੋਨ ਤੇ ਐਸ ਮਾਸ ਦੇ ਵਿੱਚ ਕੀ ਫਰਕ ਆ। ਕਾਈਨੈਟਿਕ ਮਾਸ ਆਫ ਫੋਟੋਨ ਹੈਗਾ ਹੈ ਕਿ ਮਤਲਬ એનર્ਜੀ ਦੇ ਨਾਲ ਰਿਲੇਟਡ ਮਾਸ ਦੀ ਗੱਲ ਕਰਦੇ ਆ। E/c² = hν/c², ਮਤਲਬ h/c ਲੈਮਡਾ। ਇਹਦੇ ਮੈਗਨੀਟਿਊਡ ਆਫ ਦਾ ਮੋਮੈਂਟਮ ਆਫ ਦਾ ਫੋਟੋਨ ਉਹਦੀ ਗੱਲ ਕੀਤੀ। ਠੀਕ ਆ, energy of photon in terms of the wavelength can be ਕਹਿੰਦੇ worked out as below, c = nu lambda। ਠੀਕ ਆ, ਤੇ ਆ ਜਿਹੜੀ ਉਹਨੀ ਵੈਲਿਊ ਦੱਸ ਦਿੱਤੀ ਕਿ એનર્ਜੀ ਦੀ ਵੈਲਿਊ ਇਹਦੀ ਕਿੰਨੀ ਹੋਊਗੀ, ਲੈਮਡੇ ਤੇ ਡਿਪੈਂਡ ਕਰੇਗੀ ਜਾਂ ਫ੍ਰੀਕੁਐਂਸੀ ਤੇ ਡਿਪੈਂਡ ਕਰੇਗੀ એનર્ਜੀ ਦੀ ਵੈਲਿਊ, ਜਾਂ ਲੈਮਡੇ ਤੇ ਡਿਪੈਂਡ ਕਰੇਗੀ। ਓਕੇ, ਫੋਟੋਨ ਟਰੈਵਲ ਇਨ ਏ ਸਟ੍ਰੇਟ ਲਾਈਨ, ਸਟ੍ਰੇਟ ਲਾਈਨ ਟਰੈਵਲ ਕਰਦੇ ਆ। ਠੀਕ ਆ, wavelength of the photon changes in different media, ਮਤਲਬ ਜਿਹੜਾ ਡਿਫਰੈਂਟ ਮੀਡੀਅਮ, ਮਤਲਬ ਵੈਕਿਊਮ ਆ, 에ਅਰ ਆ, ਗਲਾਸ ਆ, ਵਾਟਰ ਆ, ਮਤਲਬ ਰੇਅਰ ਮੀਡੀਅਮ ਆ ਜਾਂ ਡੈਂਸਰ ਮੀਡੀਅਮ ਆ, ਉਹਦੇ ਵਿੱਚ ਇਹਦੀ ਵੇਵਲੈਂਥ ਚੇਂਜ ਹੁੰਦੀ ਰਹਿੰਦੀ ਹੈ। ਇਸੇ ਕਰਕੇ ਇਹਦੀ ਵੈਲੋਸਿਟੀ ਵੀ ਵੱਖਰੇ ਵੱਖਰੇ ਮੀਡੀਅਮ 'ਚ ਵੱਖਰੀ ਵੱਖਰੀ ਹੋਏਗੀ। ਫੋਟੋਨ ਡੂ ਨਾਟ ਹੈਵ ਐਨੀ ਚਾਰਜ ਸੋ ਦੇ ਆਰ ਇਲੈਕਟ੍ਰੀਕਲੀ ਨਿਊਟਰਲ, ਫੋਟੋਨ ਦੇ ਉੱਤੇ ਕੋਈ ਚਾਰਜ ਨਹੀਂ ਹੁੰਦਾ ਹੈਗਾ, ਇਲੈਕਟ੍ਰੀਕਲੀ ਨਿਊਟਰਲ ਨੇ ਰਹਿੰਦੇ ਆ। ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਇਹਦੀਆਂ ਪ੍ਰੋਪਰਟੀਜ਼ ਆ ਉਹ ਤੁਸੀਂ ਕਰਨੀਆਂ ਆ। ਓਕੇ, ਤੇ ਉਸ ਤੋਂ ਬਾਅਦ ਆ ਜਾਂਦਾ ਆ ਵੇਵ ਨੇਚਰ। ਇਹ ਤਾਂ ਸੀਗਾ ਪਾਰਟੀਕਲ ਨੇਚਰ। ਹੁਣ ਗੱਲ ਕਰਦੇ ਆ ਵੇਵ ਨੇਚਰ ਆਫ ਮੈਟਰ ਜਾਂ ਮੈਟਰ ਵੇਵਸ ਦੀ। ਦਾ ਵੇਵ ਐਸੋਸੀਏਟਡ ਵਿਦ ਦਾ ਮੂਵਿੰਗ ਮਟੀਰੀਅਲ ਪਾਰਟੀਕਲ ਆਰ ਨੋਨ ਐਜ਼ ਦਾ ਡੀ ਬਰੋਗਲੀ ਵੇਵ ਔਰ ਮੈਟਰ ਵੇਵ। ਕਿਉਂਕਿ ਡੀ ਬਰੋਗਲੀ ਵੇਵ ਇਹਨੂੰ ਕਿਉਂ ਕਹਿੰਦੇ ਆ, ਕਿਉਂਕਿ ਇਹ ਜਿਹੜਾ ਕਨਸੈਪਟ ਆ ਡੀ ਬਰੋਗਲੀ ਨੇ ਦਿੱਤਾ ਸੀਗਾ, ਤੇ ਉਹਦੇ ਅਕੋਰਡਿੰਗ ਇਸ ਕਰਕੇ ਇਹਦਾ ਨਾਮ ਕੀ ਰੱਖ ਦਿੱਤਾ, ਡੀ ਬਰੋਗਲੀ ਵੇਵਸ। ਡੀ ਬਰੋਗਲੀ ਕੀ ਕਹਿੰਦਾ, ਕਹਿੰਦਾ ਕਿ ਯੂਨੀਵਰਸ ਦੇ ਵਿੱਚ ਜਿਹੜਾ ਵੀ ਪਾਰਟੀਕਲ ਮੋਸ਼ਨ ਦੇ ਵਿੱਚ ਹੋਏਗਾ, ਕੋਈ ਵੀ ਪਾਰਟੀਕਲ ਆ, ਠੀਕ ਆ, ਇੱਥੇ ਕਿਉਂਕਿ ਮੈਟਰ ਦੀ ਗੱਲ ਕਰਦੇ ਆ, ਆਪਾਂ ਰੇਡੀਏਸ਼ਨ ਦੀ ਗੱਲ ਨਹੀਂ ਕਰਦੇ। ਰੇਡੀਏਸ਼ਨ ਤਾਂ ਪਤਾ ਹੀ ਹੈ ਕਿ ਵੇਵਸ ਦੀ ਫਾਰਮ 'ਚ ਹੁੰਦੀਆਂ ਆ। ਆਪਾਂ ਮੈਟਰ ਦੀ ਗੱਲ ਕਰਦੇ ਆ। ਮੈਟਰ ਮਤਲਬ ਕੋਈ ਵੀ ਪਾਰਟੀਕਲ, ਇਲੈਕਟ੍ਰੋਨ, ਪ੍ਰੋਟੋਨ, ਨਿਊਟਰੋਨ, ਜਾਂ ਆਪਣਾ ਮੈਕਰੋ ਪਾਰਟੀਕਲਸ, ਮਤਲਬ ਬੱਸ, ਕਾਰ, ਇਸ ਤਰ੍ਹਾਂ ਦੀ ਜਿਹੜੀ ਵੀ ਚੀਜ਼ ਆ, ਉਹ ਕਹਿੰਦੇ ਕਿ ਜਦੋਂ ਵੀ ਮੂਵ ਕਰਨਗੇ, ਮੋਸ਼ਨ ਦੇ ਵਿੱਚ ਹੋਣਗੇ, ਤਾਂ ਆਪਣੇ ਦੇ ਨਾਲ ਕੀ ਪ੍ਰੋਡਿਊਸ ਕਰਨਗੇ, ਵੇਵਸ। ਠੀਕ ਹੈ ਜੀ, ਵੇਵਸ ਪ੍ਰੋਡਿਊਸ ਕਰਨਗੇ। ਮਤਲਬ ਪਰ ਹੁਣ ਇਹਦੀ ਵੇਵ ਦੀ ਵੈਲਿਊ ਆਪਾਂ ਕੱਢਦੇ ਆ ਕਿ ਇਹਦੀ ਵੇਵ ਦੀ ਵੇਵਲੈਂਥ ਕਿੰਨੀ ਹੋਊਗੀ। ਉਹਦੇ ਲਈ ਅਸੀਂ ਡੀ ਬਰੋਗਲੀ ਦੀ ਜਿਹੜੀ ਇਕੁਏਸ਼ਨ ਆ ਉਹਦਾ ਐਕਸਪ੍ਰੈਸ਼ਨ ਕਰਨ ਲੱਗੇ। ਮੈਂ ਸਿਰਫ ਸਮਝਾਉਣਾ ਆ ਬੁੱਕ ਤੋਂ, ਠੀਕ ਆ, ਕਾਪੀ ਦੇ ਉੱਤੇ ਸੋਲਵ ਕਰਾਂਗਾ ਤੇ ਬਾਕੀ ਤੁਸੀਂ ਆਪ ਕਨਸੈਪਟ ਕਰਨਾ ਆ। ਸਾਨੂੰ ਇਹ ਪਤਾ ਹੈ ਕਿ એનર્ਜੀ ਦੀ ਵੈਲਿਊ ਕਿਹਦੇ ਇਕੁਅਲ ਹੁੰਦੀ, E = hν, ਫ੍ਰੀਕੁਐਂਸੀ ਦੇ ਇਕੁਅਲ। ਠੀਕ ਆ, ਆਇਨਸਟਾਈਨ ਦੇ ਅਕੋਰਡਿੰਗ E ਦੀ ਵੈਲਿਊ ਕਿਹਦੇ ਇਕੁਅਲ ਹੁੰਦੀ, mc²। ਆ ਵੀ એનર્ਜੀ ਆ, ਇਹ ਵੀ એનર્ਜੀ ਆ, ਇਹਨਾਂ ਨੂੰ ਦੋਨਾਂ ਨੂੰ ਕਰ ਦੇਣਾ ਇਕੁਏਟ। ਠੀਕ ਆ, ਮਤਲਬ ਤੁਹਾਡੇ ਕੋਲ ਆ ਗਿਆ mc² = hν। ਠੀਕ ਆ, ਨਿਊ ਕਿਹਦੇ ਇਕੁਅਲ ਹੁੰਦਾ ਆ, c/λ। ਆ ਚੀਜ਼, ਕਿਉਂਕਿ ਇੱਥੇ ਫ੍ਰੀਕੁਐਂਸੀ ਦੀ ਲੋੜ ਨਹੀਂ ਹੈ, ਕਿ ਸਾਨੂੰ ਕਿਹਦੀ ਲੋੜ ਆ, ਵੇਵਲੈਂਥ ਅਸੀਂ ਕੈਲਕੂਲੇਟ ਕਰਨ ਲੱਗੇ ਆ ਕਿ ਜਿਹੜਾ ਮੈਟਰ ਪਾਰਟੀਕਲ ਆ, ਮੈਟਰ ਦਾ, ਉਹ ਜਦੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਮੂਵ ਕਰਦਾ, ਮਤਲਬ ਮੋਸ਼ਨ ਦੇ ਵਿੱਚ ਹੁੰਦਾ, ਤਾਂ ਉਹਦੇ ਨਾਲ ਜਿਹੜੀ ਆ ਵੇਵਲੈਂਥ ਕਿੰਨੀ ਪ੍ਰੋਡਿਊਸ ਹੋ ਰਹੀ ਹੈ। ਵੇਵਲੈਂਥ ਕੀ ਆ, ਇੱਕ ਕਰਸਟ ਤੇ ਦੂਸਰੇ ਕਰਸਟ ਦੇ ਵਿਚਲਾ ਡਿਫਰੈਂਸ, ਜਾਂ ਇੱਕ ਟਰਫ ਤੇ ਦੂਸਰੇ ਟਰਫ ਦੇ ਵਿਚਲਾ ਡਿਫਰੈਂਸ, ਉਹਨੂੰ ਅਸੀਂ ਵੇਵਲੈਂਥ ਲੈਮਡੇ ਦੇ ਨਾਲ ਡਿਨੋਟ ਕਰਦੇ ਹਾਂ। ਅਸੀਂ ਲੈਮਡੇ ਦੀ ਵੈਲਿਊ ਕੈਲਕੂਲੇਟ ਕਰਨਾ ਚਾਹ ਰਹੇ ਹਾਂ ਇੱਥੇ। ਠੀਕ ਹੈ ਜੀ, ਆ ਚੀਜ਼। ਤੇ ਆ ਸਾਡੇ ਕੋਲ ਆ ਗਈ mc² = hν। ਠੀਕ ਆ, ਨਿਊ ਦੀ ਵੈਲਿਊ ਆਪਾਂ c/λ ਭਰ ਦੇਣੀ ਆ। mc² = hc/λ। c ਇੱਕ ਸੀ, ਦੂਜੀ ਸੀ ਨਾ ਕੱਟੀ ਗਈ। ਠੀਕ ਆ, ਤਾਂ λ = h, ਆ ਲੈਮਡਾ ਇੱਧਰ ਡਿਵਾਈਡ 'ਚ ਉੱਧਰ ਜਾ ਕੇ
ਮਲਟੀਪਲਾਈ ਤੇ ਆ MC ਜਿਹੜਾ ਇੱਧਰ ਮਲਟੀਪਲਾਈ ਤੇ ਉੱਧਰ ਜਾ ਕੇ ਡਿਵਾਈਡ H/MC। ਠੀਕ ਆ। ਜੇ ਇਹ ਤਾਂ ਸੀਗਾ ਜੇ ਵੈਲੋਸਿਟੀ ਆਫ ਲਾਈਟ ਦੇ ਨਾਲ ਮੂਵ ਕਰੇ, ਜੇ ਪਾਰਟੀਕਲ ਆਪਣੀ ਵੈਲੋਸਿਟੀ ਦੇ ਨਾਲ ਮੂਵ ਕਰੇ ਮਤਲਬ C = V ਆ ਜਾਣਾ ਤਾਂ ਲੈਮਡਾ = ਕਿਹਦੇ ਆ ਜਾਣਾ H/mv। ਠੀਕ ਆ। mv ਕਿਹਦੇ ਇਕੁਅਲ ਹੁੰਦਾ ਆ ਮੋਮੈਂਟਮ p ਦੇ ਇਕੁਅਲ, ਇਸ ਕਰਕੇ ਲੈਮਡਾ = ਕਿਹਦੇ ਆ ਜਾਣਾ H/p। ਇਸੇ ਕਰਕੇ ਜਿਹੜਾ ਡੀ ਬਰੋਗਲੀ ਦਾ ਕਨਸੈਪਟ ਆ ਉਹ ਮੈਕਰੋ ਪਾਰਟੀਕਲਸ ਦੇ ਲਈ ਫੇਲ ਹੋ ਜਾਂਦਾ ਆ। ਕਿਉਂ ਫੇਲ ਹੋ ਜਾਂਦਾ ਆ? ਕਿਉਂਕਿ ਮੈਕਰੋ ਪਾਰਟੀਕਲਸ ਦਾ ਜਿਹੜਾ ਮਾਸ ਆ ਕਾਫੀ ਜ਼ਿਆਦਾ ਹਾਈ ਹੁੰਦਾ ਆ। ਠੀਕ ਆ, ਮਾਸ ਕਾਫੀ ਜ਼ਿਆਦਾ ਹਾਈ ਆ। ਮਾਸ ਹਾਈ ਹੋਣ ਕਰਕੇ ਉਹਦੇ p ਦੀ ਵੈਲਿਊ ਜਿਹੜੀ ਆ ਇਨਕਰੀਜ਼ ਹੋ ਜਾਂਦੀ ਆ। ਜਦੋਂ p ਦੀ ਵੈਲਿਊ ਇਨਕਰੀਜ਼ ਹੋ ਜਾਂਦੀ ਆ ਇਸ ਕਰਕੇ ਉਹਦੀ ਲੈਮਡੇ ਦੀ ਵੈਲਿਊ ਡਿਕਰੀਜ਼ ਕਰ ਜਾਂਦੀ ਆ। ਮਤਲਬ ਵੇਵ ਤਾਂ ਬਣਦੀ ਆ ਬਟ ਉਹਦਾ ਵੇਵ ਲੈਂਥ ਸਾਨੂੰ ਜਿਹੜੀ ਆ ਪ੍ਰੋਪਰ ਕੈਲਕੂਲੇਟ ਨਹੀਂ ਹੋ ਰਹੀ ਹੈਗੀ। ਠੀਕ ਆ, ਮਤਲਬ ਆ ਵੇਵ ਤਾਂ ਬਣਦੀ ਆ ਜਦੋਂ ਮੂਵ ਕਰਦੇ ਆ ਪਰ ਉਹ ਵੇਵ ਦੀ ਜਿਹੜੀ ਵੇਵ ਲੈਂਥ ਆ ਉਹ ਪ੍ਰੋਪਰ ਤਰੀਕੇ ਦੇ ਨਾਲ ਕੈਲਕੂਲੇਟ ਨਹੀਂ ਕਰ ਪਾਉਂਦੇ ਹੈਗੇ। ਉਸ ਲੈਮਡੇ ਦੀ ਵੈਲਿਊ ਜਿਹੜੀ ਆ ਬਹੁਤ ਜ਼ਿਆਦਾ ਛੋਟੀ ਬਣਦੀ ਆ। ਓਕੇ ਸਟੂਡੈਂਟ, ਆਪਾਂ ਇਹ ਤੋਂ ਕੀ ਕਨਕਲੂਜਨ ਕੱਢਿਆ? ਕਹਿੰਦੇ ਕਿ ਜਿਹੜਾ ਵੀ ਪਾਰਟੀਕਲ ਮੂਵ ਕਰੇਗਾ ਉਹਦੇ ਕੋਲ ਦੋਹਰਾਪਨ ਹੋਏਗਾ, ਮਤਲਬ ਵੇਵ ਨੇਚਰ ਵੀ ਹੋਏਗਾ ਉਹਦੇ ਮੋਸ਼ਨ ਦੇ ਵਿੱਚ ਤੇ ਨਾਲ ਦੀ ਨਾਲ ਪਾਰਟੀਕਲ ਨੇਚਰ ਵੀ ਹੋਊਗਾ। ਹੁਣ ਆਪਾਂ ਗੱਲ ਕਰਨ ਲੱਗੇ ਆ ਡੀ ਬਰੋਗਲੀ ਵੇਵਲੈਂਥ ਲੈਮਡਾ ਆਫ ਐਨ ਇਲੈਕਟ੍ਰੋਨ, ਮਤਲਬ ਕਿਸੇ ਇਲੈਕਟ੍ਰੋਨ ਦੀ ਜਿਹੜਾ ਕਿ ਕਿਸੇ ਪੋਟੈਂਸ਼ੀਅਲ ਡਿਫਰੈਂਸ ਦੇ ਕਰਕੇ ਟਰੈਵਲ ਕਰ ਰਿਹਾ ਆ। ਮਤਲਬ ਅਸੀਂ ਕੋਈ ਬੈਟਰੀ ਅਟੈਚ ਕੀਤੀ ਆ ਜਿਹਦੇ ਕਰਕੇ ਕੋਈ ਪੋਟੈਂਸ਼ੀਅਲ ਡਿਫਰੈਂਸ ਪ੍ਰੋਡਿਊਸ ਹੋਇਆ V। ਠੀਕ ਆ, ਉਹਦੇ ਕਰਕੇ ਇਲੈਕਟ੍ਰੋਨ ਦੀ ਮੂਵਮੈਂਟ ਹੋਈ ਆ। ਉਦੋਂ ਉਸ ਇਲੈਕਟ੍ਰੋਨ ਦੀ ਮੂਵਮੈਂਟ ਦੇ ਕਰਕੇ ਜਿਹੜੀ ਵੇਵਲੈਂਥ ਪ੍ਰੋਡਿਊਸ ਹੋਈ ਆ, ਠੀਕ ਆ, ਉਹਦੀ ਆਪਾਂ ਵੈਲਿਊ ਕੈਲਕੂਲੇਟ ਕਰਨ ਲੱਗੇ ਆ। ਇਹਦੇ ਲਈ ਅਸੀਂ ਕਿੱਥੋਂ ਸਟਾਰਟ ਕਰਾਂਗੇ? ਸਾਡੇ ਕੋਲ ਲੈਮਡਾ ਕਿਹਦੇ ਕੋਲ ਹੁੰਦਾ H/mv। ਅਸੀਂ ਪਿਛਲੇ ਆਰਟੀਕਲ ਚ ਕਰਕੇ ਆਏ, ਇਹਨੂੰ ਨੰਬਰ 1 ਦੇ ਕੇ ਇੱਥੇ ਛੱਡ ਦੇਣਾ ਹਾਲੇ। ਠੀਕ ਆ, ਹੁਣ ਕਿਉਂਕਿ ਇਹਨੂੰ ਪੋਟੈਂਸ਼ੀਅਲ ਡਿਫਰੈਂਸ ਦਾ ਕਨਸੈਪਟ ਲਾਉਣਾ ਆ ਤੇ ਪੋਟੈਂਸ਼ੀਅਲ ਡਿਫਰੈਂਸ ਦੇ ਅਕੋਰਡਿੰਗ એનર્ਜੀ ਜਿਹੜੀ ਆ ਉਹ ਕਿਹਦੇ ਕੋਲ ਹੁੰਦੀ ਆ ਇਲੈਕਟ੍ਰੋਨ ਵੋਲਟ E/v। ਇੱਥੇ E ਕੀ ਆ? ਚਾਰਜ ਔਨ 1 ਇਲੈਕਟ੍ਰੋਨ, ਮਤਲਬ ਉਹਦੀ ਵੈਲਿਊ ਕਿੰਨੀ ਹੁੰਦੀ ਆ 1.6 × 10⁻⁻19 ਕੂਲਮ ਉਹ ਵਾਲੀ। B ਕੀ ਹੈ ਇੱਥੇ? ਪੋਟੈਂਸ਼ੀਅਲ। ਠੀਕ ਹੈ ਜੀ। ਤਾਂ ਫਿਰ ਇਦਾਂ ਹੀ ਕਿਉਂਕਿ ਇਲੈਕਟ੍ਰੋਨ ਮੂਵ ਕਰ ਰਿਹਾ ਆ, ਇਲੈਕਟ੍ਰੋਨ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਭੱਜ ਰਿਹਾ ਆ, ਇਸ ਕਰਕੇ ਇਲੈਕਟ੍ਰੋਨ ਦੇ ਮੂਵ ਕਰਨ ਦੇ ਨਾਲ ਉਹਦੇ ਅੰਦਰ ਇੱਕ એનર્ਜੀ ਪ੍ਰੋਡਿਊਸ ਹੋਣੀ ਜਿਹਨੂੰ ਅਸੀਂ ਨਾਮ ਦਿੰਦੇ ਆ ਕਾਈਨੈਟਿਕ એનર્ਜੀ 12mv²। ਇਹਦੀ ਵੈਲਿਊ ਕਿੰਨੀ ਹੁੰਦੀ ਆ 12mv²। ਇਹਨੂੰ ਨੰਬਰ 3 ਦੇ ਦਿੱਤਾ, ਇਹਨੂੰ ਨੰਬਰ 4 ਦੇ ਦਿੱਤਾ। ਠੀਕ ਆ, ਫਰੋਮ 3 and 4 ਕੁਐਸਚਨ ਨੰਬਰ 3 ਤੇ 4 ਤੋਂ। ਠੀਕ ਆ, 3 ਤੇ 4 ਤੋਂ ਇਹ ਵੀ એનર્ਜੀ ਦੀ ਵੈਲਿਊ, ਇਹ ਵੀ એનર્ਜੀ ਦੀ ਵੈਲਿਊ, ਇਸ ਕਰਕੇ ਦੋਨਾਂ ਨੂੰ ਕੀ ਕਰ ਦੇਣਾ ਇਕੁਏਟ ਕਰ ਦੇਣਾ। EB = 12mv²। ਉਸ ਤੋਂ ਬਾਅਦ ਆ ਜਿਹੜਾ ਹਾਫ ਆ ਇੱਧਰ 2 ਜਿਹੜਾ ਹੈ ਇੱਧਰ ਡਿਵਾਈਡ ਚ ਉੱਧਰ ਜਾ ਕੇ ਮਲਟੀਪਲਾਈ ਚ ਹੋ ਗਿਆ 2E/v = mv²। ਹੁਣ ਇਧਰਲੇ ਪਾਸੇ ਵੈਲੋਸਿਟੀ ਦਾ ਸਕੁਅਰ ਵਾ। ਠੀਕ ਆ, ਹੁਣ ਅਸੀਂ ਕੀ ਕਰਨਾ ਦੋਨੇ ਪਾਸੇ ਮਲਟੀਪਲਾਈ ਬਾਈ m ਕਰ ਦੇਣਾ, ਮਲਟੀਪਲਾਈ ਬਾਈ m ਔਨ ਬੋਥ ਸਾਈਡ। ਦੋਨੇ ਪਾਸੇ m ਦੇ ਨਾਲ ਮਲਟੀਪਲਾਈ ਕੀਤਾ, ਤੁਹਾਡੇ ਕੋਲ ਕੀ ਆ ਗਿਆ 2mev = m²v²। ਆ ਚੀਜ਼ ਆ ਗਈ। ਠੀਕ ਆ, ਆ ਜਿਹੜੀ v ਆ ਕੈਪੀਟਲ ਵਾ, ਆ b ਸਮਾਲ ਆ v ਜਿਹੜੀ ਆ ਪੋਟੈਂਸ਼ੀਅਲ ਨੂੰ ਰਿਪਰੈਜ਼ੈਂਟ ਕਰਦੀ, ਆ b ਜਿਹੜੀ ਸਮਾਲ v ਆ ਉਹ ਵੈਲੋਸਿਟੀ ਨੂੰ ਰਿਪਰੈਜ਼ੈਂਟ ਕਰਦੀ ਆ। E/v ਏਦਾਂ ਹੀ, ਆ ਜਿਹੜਾ m ਤੇ v ਆ ਇਹਨੂੰ ਇਕੱਠੇ ਦਾ ਹੋਲ ਸਕੁਅਰ ਲਿਖ ਸਕਦੇ ਆ। ਇਹਦੇ ਹੋਲ ਸਕੁਅਰ ਨੂੰ ਉੱਧਰ ਜਾ ਕੇ ਅੰਡਰਰੂਟ ਚ ਕਨਵਰਟ ਕਰ ਸਕਦੇ ਆ। ਮਤਲਬ mv ਦੀ ਵੈਲਿਊ ਕਿੰਨੀ ਆ ਗਈ √2mev। ਆ ਤੁਹਾਡੇ ਕੋਲ m/v ਦੀ ਵੈਲਿਊ ਆ ਗਈ। ਇਹਨੂੰ ਮੈਂ ਡੱਬੇ ਦੇ ਵਿੱਚ ਬੰਦ ਕੀਤਾ। ਹੁਣ ਧਿਆਨ ਦਿਓ ਲੈਮਡੇ ਦੀ ਵੈਲਿਊ H/mv ਸੀਗੀ, ਇੱਥੇ ਦੇਖੋ mv ਦੀ ਵੈਲਿਊ ਕੱਢ ਲਈ। ਇਹ ਕਿਸ ਫਾਰਮ ਚ ਆ ਗਈ? ਮਾਸ, ਚਾਰਜ ਔਨ ਇਲੈਕਟ੍ਰੋਨ ਤੇ ਪੋਟੈਂਸ਼ੀਅਲ ਡਿਫਰੈਂਸ ਦੀ ਫਾਰਮ ਚ। ਇਹਨੂੰ ਕੀ ਕਰਨਾ ਪੁੱਟ ਇਨ ਇਕੁਏਸ਼ਨ 1 ਚ ਪੁੱਟ ਕਰ ਦੇਣਾ। ਪੁੱਟ ਇਨ 1 ਕਿਹੜੀ ਸੀਗੀ ਮੈਂ ਦੁਬਾਰਾ ਫੇਰ ਲਿਖਦਾ ਲੈਮਡਾ = H/m/v। ਠੀਕ ਹੈ ਜੀ, ਤੇ ਇਹਦਾ ਮਤਲਬ ਲੈਮਡਾ = H/m
MB ਦੀ ਵੈਲਿਊ ਕਿੰਨੀ ਕੱਢੀ ਆ 200 MeV ਆ ਦੇਖੋ 200 MeV ਠੀਕ ਆ। ਆਹ ਚੀਜ਼ ਆ ਗਈ, ਆ ਤੁਹਾਡੇ ਕੋਲ ਵੈਲਿਊ ਇਹਦੀ ਕੈਲਕੂਲੇਟ ਹੋ ਗਈ। ਹੁਣ ਕਿਉਂਕਿ ਇੱਥੇ ਇਲੈਕਟ੍ਰੋਨ ਦੀ ਮੂਵਮੈਂਟ ਗੱਲ ਕਰਦੇ ਆ, ਇਸ ਕਰਕੇ m ਦੀ ਵੈਲਿਊ ਕਿੰਨੀ ਹੋਊਗੀ ਤੁਹਾਡੇ ਕੋਲ 9.1 × 10⁻31 kg ਠੀਕ ਹੈ ਜੀ। ਤੇ h ਦੀ ਵੈਲਿਊ ਤੁਹਾਨੂੰ ਪਤਾ ਆ, h ਦੀ ਵੈਲਿਊ ਕਿੰਨੀ ਹੁੰਦੀ ਆ, ਪਲੈਂਕਸ ਕਾਂਸਟੈਂਟ ਆ 6.625 × 10⁻34 ਜੂਲ ਸੈਕਿੰਡ ਇਹਦਾ ਯੂਨਿਟ ਠੀਕ ਆ। ਇਹਦੇ E ਦੀ ਵੈਲਿਊ ਤੁਹਾਡੇ ਕੋਲ ਆ ਗਈ 1.6 × 10⁻19 ਕੂਲਮ ਠੀਕ ਹੈ। ਹੁਣ ਇਹ ਸਾਰੇ ਦੀਆਂ ਸਾਰੀਆਂ ਵੈਲਿਊਜ਼ ਇਹਦੇ ਵਿੱਚ ਪੁੱਟ ਕਰਨੀਆਂ, ਕੱਲਾ M ਨੂੰ ਨਹੀਂ ਪੁੱਟ V ਨੂੰ ਨਹੀਂ ਪੁੱਟ ਕਰਨਾ, ਕਿਉਂਕਿ B ਤਾਂ ਆਪਣਾ ਵੇਰੀ ਕਰੇਗਾ ਪੋਟੈਂਸ਼ੀਅਲ ਡਿਫਰੈਂਸ ਕਿੰਨਾ ਪ੍ਰੋਡਿਊਸ ਕੀਤਾ। ਮਤਲਬ H ਦੀ ਵੈਲਿਊ ਭਰਤੀ 6.625 × 10⁻34 ਓਵਰ ਆ 2 ਮਲਟੀਪਲਾਈ M ਦੀ ਵੈਲਿਊ ਹੈਗੀ 9.1 × 10⁻31 ਤੇ ਉਸ ਤੋਂ ਬਾਅਦ E ਦੀ ਵੈਲਿਊ 1.6 × 10⁻19 ਠੀਕ ਹੈ। ਉਸ ਤੋਂ ਬਾਅਦ ਆ V ਜਿਹੜਾ ਹੈ ਉਹ ਇੱਥੇ ਰਹਿ ਗਿਆ ਓਕੇ। ਹੁਣ ਆ ਸਾਰੇ ਦਾ ਸਾਰਾ V ਨੂੰ ਛੱਡ ਕੇ B ਦੇ ਉੱਤੇ ਅੰਡਰਰੂਟ ਰਹਿ ਗਿਆ, ਆ ਅੰਡਰਰੂਟ ਨੂੰ ਵੀ ਸੋਲਵ ਕਰਕੇ ਦੇਖੋ ਇਹਨਾਂ ਸਾਰਿਆਂ ਦੀਆਂ ਵੈਲਿਊਜ਼ ਅਸੀਂ ਪੁੱਟ ਕਰ ਲਈਆਂ V ਨੂੰ ਛੱਡ ਕੇ, ਤੇ ਨਾਲੇ ਇਹਦਾ ਅੰਡਰਰੂਟ ਵੀ ਸੋਲਵ ਕਰ ਲੈਣਾ ਮਲਟੀਪਲਾਈ ਵਗੈਰਾ ਕਰਕੇ ਡਿਵਾਈਡ ਕਰਕੇ। ਇਹ ਸਾਰੇ ਦਾ ਸਾਰਾ ਸੋਲਵ ਕਰਕੇ ਕਿੰਨਾ ਆ ਗਿਆ 1.227 ਓਵਰ ਅੰਡਰਰੂਟ V ਜੈਂਗਸਟਨ ਦੀ ਫਾਰਮ ਦੇ ਵਿੱਚ ਲੈ ਕੇ ਜਾਂਦੇ ਆ ਠੀਕ ਆ। ਨੈਨੋਮੀਟਰ ਦੀ ਫਾਰਮ 'ਚ ਜੇ ਲੈ ਕੇ ਜਾਂਦੇ ਆ ਇਹਨੂੰ, ਨੈਨੋਮੀਟਰ ਦੀ ਫਾਰਮ 'ਚ ਆ ਜਾਣਾ। ਤੇ ਜੇ ਅਸੀਂ ਤਾਂ ਨਹੀਂ ਨੈਨੋਮੀਟਰ ਦੀ ਫਾਰਮ 'ਚ ਕੱਢਿਆ, ਇਹਨੂੰ ਸਾਰੀ ਤਰ੍ਹਾਂ ਮੈਂ ਕੱਢ ਕੇ ਦੱਸਦਾ ਆ। ਤੇ ਉਸ ਤੋਂ ਬਾਅਦ ਜੇ ਐਂਗਸਟਨ ਦੀ ਫਾਰਮ ਦੇ ਵਿੱਚ ਜਾਣਾ ਆ ਤਾਂ ਲੈਮਡਾ ਇਕੁਅਲ ਟੂ ਆ ਜਾਣਾ ਆ ਪੁਆਇੰਟ ਜਿਹੜਾ ਆ ਤੁਹਾਡਾ ਇੱਕ ਪੁਆਇੰਟ ਹੋਰ ਅੱਗੇ ਸ਼ਿਫਟ ਕਰ ਦੇਣਾ 12.27 ਅੰਡਰਰੂਟ B ਜਿਹੜਾ ਆ ਇਹ ਐਂਗਸਟਨ ਦੀ ਫਾਰਮ 'ਚ ਆ ਜਾਣਾ ਆ ਠੀਕ ਆ। ਜੇ ਮੀਟਰ ਦੀ ਫਾਰਮ 'ਚ ਕੈਲਕੂਲੇਟ ਕਰਨਾ ਚਾਹੁੰਦੇ ਆ ਤਾਂ 12.27 ਮਤਲਬ 2.27 ਮਲਟੀਪਲਾਈ 10⁻10 ਓਵਰ ਅੰਡਰਰੂਟ V ਇਹ ਮੀਟਰ ਦੀ ਫਾਰਮ 'ਚ ਆਏਗਾ ਓਕੇ। ਹੁਣ ਤੁਹਾਨੂੰ ਇਹਦੇ ਵਿੱਚ ਇਹ ਵੀ ਪਤਾ ਲੱਗ ਗਿਆ ਕਿ ਪੋਟੈਂਸ਼ੀਅਲ ਦੀ ਫਾਰਮ ਦੇ ਵਿੱਚ ਕਿਸ ਤਰ੍ਹਾਂ ਅਸੀਂ ਕੈਲਕੂਲੇਟ ਕਰਨਾ ਆ ਵੇਵਲੈਂਥ ਨੂੰ ਠੀਕ ਆ। ਇਹ ਤੋਂ ਇਹ ਵੀ ਪਤਾ ਲੱਗ ਗਿਆ ਕਿ ਜਿਹੜਾ ਵੀ ਕੋਈ ਵੀ ਪਾਰਟੀਕਲ ਜਦੋਂ ਮੂਵ ਕਰੇਗਾ, ਚਾਹੇ ਉਹ ਇਲੈਕਟ੍ਰੋਨ ਆ, ਪ੍ਰੋਟੋਨ ਆ, ਨਿਊਟਰੋਨ ਆ, ਚਾਹੇ ਜਿਹੜਾ ਮਰਜ਼ੀ ਪਾਰਟੀਕਲ ਆ, ਮੈਕਰੋ ਆ, ਮਾਈਕਰੋ ਆ, ਹਰ ਇੱਕ ਦੇ ਵਿੱਚ ਵੇਵ ਐਸੋਸੀਏਟ ਹੋਏਗੀ। ਮਤਲਬ ਪਾਰਟੀਕਲ ਜਦੋਂ ਮੂਵ ਕਰਦਾ ਆ ਉਹਦੇ ਅੰਦਰ ਦੋਹਰਾਪਨ ਹੁੰਦਾ ਆ। ਜਦੋਂ ਮੂਵ ਕਰਦਾ ਆ ਉਹ ਪਾਰਟੀਕਲ ਤਾਂ ਹੈਗਾ ਹੀ ਹੈਗਾ ਆ, ਪਰ ਨਾਲ ਦੀ ਨਾਲ ਉਹਦੀ ਮੂਵਮੈਂਟ ਵੇਲੇ ਵੇਵ ਵੀ ਪ੍ਰੋਡਿਊਸ ਹੁੰਦੀ ਆ ਠੀਕ ਆ। ਇਹ ਕਨਸੈਪਟ ਕਦੋਂ ਫੁੱਲਫਿਲ ਹੋਣਾ ਆ, ਜਦੋਂ ਪਾਰਟੀਕਲ ਮੂਵ ਕਰੇ। ਕੀ ਇਹ ਮੈਕਰੋ ਪਾਰਟੀਕਲਸ ਦੇ ਲਈ ਟਰੂ ਆ, ਮਤਲਬ ਵੱਡੇ ਪਾਰਟੀਕਲਸ ਦੇ ਲਈ ਟਰੂ ਆ? ਨਹੀਂ, ਵੱਡੇ ਪਾਰਟੀਕਲਸ ਦੇ ਲਈ ਟਰੂ ਨਹੀਂ ਹੈਗਾ, ਕਿਉਂਕਿ ਉਹਦੇ ਵਿੱਚ ਵੇਵ ਦੀ ਜਿਹੜੀ ਵੇਵ ਲੈਂਥ ਬਣਨੀ ਆ ਉਹ ਬਹੁਤ ਜ਼ਿਆਦਾ ਸਮਾਲ ਹੋਣੀ ਆ। ਇਸ ਕਰਕੇ ਸਾਨੂੰ ਉਹਦੀ ਵੇਵ ਜਿਹੜੀ ਐਸੋਸੀਏਟ ਹੋ ਰਹੀ ਆ, ਪ੍ਰੋਡਿਊਸ ਹੋ ਰਹੀ ਆ, ਉਹ ਸਾਨੂੰ ਨਜ਼ਰ ਨਹੀਂ ਆਏਗੀ ਠੀਕ ਆ। ਇਸ ਤੋਂ ਇਲਾਵਾ ਹੁਣ ਤੁਸੀਂ ਇਹਦੇ ਨਾਲ ਦੇ ਨੂਮੈਰੀਕਲਸ ਕਰਨੇ ਆ ਠੀਕ ਆ। ਉਮੀਦ ਹੈ ਕਿ ਟੌਪਿਕ ਸਮਝ ਲੱਗ ਗਿਆ ਹੋਣਾ ਆ। ਇਹਦੇ ਨਾਲ ਸਾਡਾ ਜਿਹੜਾ ਆ ਚੈਪਟਰ ਵੀ ਖਤਮ ਹੋ ਜਾਣਾ ਤੇ ਨੂਮੈਰੀਕਲ ਤੁਸੀਂ ਆਪ ਟਰਾਈ ਕਰਨੇ ਆ।